ਪੰਜਾਬੀ ਵਿੱਚ ਅਕਾਊਂਟਿੰਗ ਸਿੱਖਣ ਦੇ ਦੂਜੇ ਲੈਕਚਰ ਵਿੱਚ ਤੁਹਾਡਾ ਸਵਾਗਤ ਹੈ। ਪਿਛਲੇ ਲੈਕਚਰ ਵਿੱਚ ਮੈਂ ਗੱਲ ਕੀਤੀ ਸੀ ਕਿ ਅਕਾਊਂਟਿੰਗ ਜਾਂ ਲੇਖਾ ਸ਼ਾਸਤਰ ਕੀ ਹੁੰਦਾ ਹੈ, ਅਤੇ ਉਸ ਵਿੱਚ ਦੱਸਿਆ ਸੀ ਕਿ ਲੇਖਾ ਸ਼ਾਸਤਰ ਕੁਝ ਸਿਧਾਂਤਾਂ 'ਤੇ ਆਧਾਰਿਤ ਹੈ ਜਿਸ ਨੂੰ ਦੋਹਰੀ ਲੇਖਾ ਪ੍ਰਣਾਲੀ ਜਾਂ ਡਬਲ ਐਂਟਰੀ ਸਿਸਟਮ ਕਿਹਾ ਜਾਂਦਾ ਹੈ। ਅਸਲ ਵਿੱਚ ਇਸ ਦੇ ਵਿੱਚ ਤਿੰਨ ਨਿਯਮ ਲਾਗੂ ਹੁੰਦੇ ਹਨ। ਅੱਜ ਇਹਨਾਂ ਨਿਯਮਾਂ ਬਾਰੇ ਆਪਾਂ ਜਾਣਾਂਗੇ। ਪਹਿਲਾ ਨਿਯਮ ਹੈ ਜੋ ਵਿਅਕਤੀਗਤ ਖਾਤਿਆਂ ਉੱਤੇ ਲਾਗੂ ਹੁੰਦਾ ਹੈ। ਵਿਅਕਤੀਗਤ ਖਾਤੇ ਉਹ ਹੁੰਦੇ ਹਨ ਜੋ ਹੱਡ ਮਾਸ ਦੇ ਵਿਅਕਤੀਆਂ ਦੇ ਹੁੰਦੇ ਹਨ, ਜਿਵੇਂ ਸ਼ਾਮ ਦੇ, ਰਾਮ ਦੇ, ਸੀਤਾ ਦੇ, ਗੀਤਾ ਦੇ, ਬੈਂਕ ਦੇ। ਅਤੇ ਦੂਜੇ ਕੰਪਨੀਆਂ ਦੇ ਅਤੇ ਇਸ ਤੋਂ ਇਲਾਵਾ ਦੂਜਾ ਜੋ ਨਿਯਮ ਹੈ ਉਹ ਹੈ ਰੀਅਲ ਅਕਾਊਂਟ ਕਹਿੰਦੇ ਹਾਂ, ਜਿਸ ਨੂੰ ਵਸਤੂਆਂ ਦੇ ਖਾਤੇ, ਅਤੇ ਤੀਸਰਾ ਹੈ ਨਾਮਤ ਖਾਤੇ। ਤਾਂ ਪਹਿਲੇ ਨਿਯਮ ਦੇ ਵਿੱਚ ਦੋ ਭਾਗ ਹਨ ਜੋ ਵਿਅਕਤੀਗਤ ਖਾਤਿਆਂ 'ਤੇ ਲਾਗੂ ਹੁੰਦੇ ਹਨ। ਉਸ ਖਾਤੇ ਨੂੰ ਤੁਸੀਂ ਡੈਬਿਟ ਕਰਨਾ ਹੈ ਜਿਸ ਵਿਅਕਤੀ ਨੇ ਪ੍ਰਾਪਤ ਕੀਤਾ ਹੈ, ਅਤੇ ਉਸ ਖਾਤੇ ਨੂੰ ਕ੍ਰੈਡਿਟ ਕਰਨਾ ਹੈ ਜਿਸ ਵਿਅਕਤੀ ਨੇ ਦਿੱਤਾ ਹੈ ਕੁਝ ਸਾਡੇ ਵਪਾਰ ਨੂੰ। ਜਿਵੇਂ ਰਾਮ ਨੇ ਸਾਡੇ ਕੋਲੋਂ ਮਾਲ ਖਰੀਦਿਆ, ਤਾਂ ਰਾਮ ਪ੍ਰਾਪਤ ਕਰਨ ਵਾਲਾ ਹੈ ਮਾਲ ਦਾ, ਇਸ ਲਈ ਰਾਮ ਅਕਾਊਂਟ ਡੈਬਿਟ ਹੋਵੇਗਾ। ਆਓ ਹੁਣ ਚਰਚਾ ਕਰੀਏ ਦੂਜੇ ਨਿਯਮ ਦੀ ਜੋ ਵਸਤੂਆਂ ਦੇ ਖਾਤੇ ਉੱਤੇ ਲਾਗੂ ਹੁੰਦਾ ਹੈ। ਇਸ ਦੇ ਵਿੱਚ ਜੋ ਵਪਾਰ ਵਿੱਚ ਆਉਂਦਾ ਹੈ ਉਸਨੂੰ ਡੈਬਿਟ ਕਰੋ, ਜੋ ਵਪਾਰ ਵਿੱਚੋਂ ਜਾਂਦਾ ਹੈ ਉਸਨੂੰ ਕ੍ਰੈਡਿਟ ਕਰੋ। ਮੰਨ ਲਓ ਰਾਮ ਨੇ ਸਾਡੇ ਕੋਲ ਮਾਲ ਖਰੀਦਿਆ, ਤਾਂ ਰਾਮ ਤਾਂ ਹੈ ਪ੍ਰਾਪਤ ਕਰਨ ਵਾਲਾ, ਇਸ ਲਈ ਇਸ ਉੱਤੇ ਵਿਅਕਤੀਆਂ ਦੇ ਖਾਤੇ ਲਾਗੂ ਨਿਯਮ ਲਾਗੂ ਹੋਇਆ, ਰਾਮ ਅਕਾਊਂਟ ਡੈਬਿਟ। ਪਰ ਸਾਡੇ ਵਪਾਰ ਵਿੱਚੋਂ ਕੀ ਗਿਆ ਉਸ ਉੱਤੇ ਵਸਤੂ ਖਾਤੇ ਦਾ ਨਿਯਮ, ਜੋ ਵਪਾਰ ਵਿੱਚੋਂ ਜਾਂਦਾ ਹੈ ਉਸ ਨੂੰ ਅਸੀਂ ਕ੍ਰੈਡਿਟ ਕਰਦੇ ਹਾਂ, ਜੋ ਵਪਾਰ ਵਿੱਚ ਆਉਂਦਾ ਉਸ ਨੂੰ ਡੈਬਿਟ ਕਰਦੇ ਹਾਂ, ਇਸ ਲਈ ਗੁਡਸ ਅਕਾਊਂਟ ਕ੍ਰੈਡਿਟ ਹੋਏਗਾ, ਮਾਲ ਦਾ ਖਾਤਾ ਕ੍ਰੈਡਿਟ ਹੋਏਗਾ। ਤਾਂ ਮਾਲ ਵੇਖਣ ਦੀ ਐਂਟਰੀ ਇਸ ਤਰ੍ਹਾਂ ਹੋਏਗੀ, ਰਾਮ ਅਕਾਊਂਟ ਡੈਬਿਟ ਟੂ ਗੁਡਸ ਅਕਾਊਂਟ ਔਰ ਸੇਲ ਅਕਾਊਂਟ, ਕਿਉਂਕਿ ਰਾਮ ਨੇ ਸਾਡੇ ਵਪਾਰ ਤੋਂ ਖਰੀਦਿਆ ਮਾਲ, ਅਤੇ ਅਸੀਂ ਵਪਾਰ ਵਿੱਚ ਹਾਂ, ਅਤੇ ਅਸੀਂ ਵਪਾਰ ਵਿੱਚ ਹੋਣ ਦੇ ਨਾਤੇ ਉਸ ਨੂੰ ਮਾਲ ਵੇਚਿਆ। ਅਤੇ ਤੀਸਰਾ ਸਿਧਾਂਤ ਹੈ ਨਾਮਤ, ਜਿੰਨੇ ਵੀ ਖਰਚੇ ਉਹਨੂੰ ਡੈਬਿਟ ਕਰੋ, ਜਿੰਨੇ ਵੀ ਆਮਦਨ ਹੈ ਉਹਨੂੰ ਕ੍ਰੈਡਿਟ ਕਰੋ। ਖਰਚੇ ਵਿੱਚ ਆਪਾਂ ਜਿਵੇਂ ਕਹਿ ਲੈਂਦੇ ਹਾਂ ਕਿ ਬਿਜਲੀ ਦਾ ਬਿੱਲ 500 ਰੁਪਏ ਆਪਾਂ ਨੇ ਦਿਆ, ਤਾਂ ਇੱਕ ਪਾਸੇ ਇਹ ਖਰਚ ਹੈ, ਇਸ ਲਈ ਇਲੈਕਟ੍ਰਿਸਿਟੀ ਬਿੱਲ ਅਕਾਊਂਟ ਡੈਬਿਟ। ਅਤੇ ਸਾਡੇ ਵਪਾਰ ਵਿੱਚ ਕੀ ਗਿਆ, ਕਿਉਂਕਿ ਵਸਤੂ ਹੈ, ਰੁਪਈਆ, ਮਾਲ, ਧਨ, ਇਹ ਵਸਤੂ ਹੈ, ਜੜ ਵਸਤੂ ਹੈ, ਇਸ ਲਈ ਜੋ ਵਪਾਰ ਵਿੱਚ ਜਾਂਦਾ ਹੈ ਉਸਨੂੰ ਕ੍ਰੈਡਿਟ ਕਰੋ, 500 ਰੁਪਏ ਵਪਾਰ ਵਿੱਚ ਗਿਆ ਹੈ, ਇਸ ਲਈ ਕੈਸ਼ ਅਕਾਊਂਟ ਕ੍ਰੈਡਿਟ ਹੋਏਗਾ। ਤਾਂ ਇਹ ਤਿੰਨ ਨਿਯਮ ਹਨ ਲੇਖਾ ਸ਼ਾਸਤਰ ਦੇ ਜਿਸ ਨੂੰ ਤੁਸੀਂ ਯਾਦ ਰੱਖਣਾ ਹੈ। ਇੱਕ ਵਾਰ ਫਿਰ ਸਮਝ ਲਓ, ਪਹਿਲਾ ਨਿਯਮ ਹੈ ਵਿਅਕਤੀਗਤ ਖਾਤੇ ਦਾ, ਜੋ ਪ੍ਰਾਪਤ ਕਰਤਾ ਹੈ ਉਸਦਾ ਖਾਤਾ ਡੈਬਿਟ ਕਰਨਾ ਹੈ, ਜੋ ਦੇਣ ਵਾਲਾ ਹੈ ਉਸਦਾ ਖਾਤਾ ਕ੍ਰੈਡਿਟ ਕਰਨਾ ਹੈ। ਦੂਜਾ ਨਿਯਮ ਹੈ ਵਸਤੂਆਂ ਦੇ, ਜੜ ਵਸਤੂਆਂ ਦੇ ਖਾਤੇ,
ਜੋ ਵਪਾਰ ਵਿੱਚ ਵਸਤੂ ਆਉਂਦੀ ਹੈ ਉਸਦਾ ਖਾਤਾ ਡੈਬਿਟ ਕਰਨਾ ਹੈ, ਜੋ ਵਪਾਰ ਵਿੱਚੋਂ ਵਸਤੂ ਜਾਂਦੀ ਹੈ ਉਸਦਾ ਖਾਤਾ ਕ੍ਰੈਡਿਟ ਕਰਨਾ ਹੈ। ਤੀਸਰਾ ਨਿਯਮ ਹੈ ਨਾਮਤ ਖਾਤਾ ਕਹਿੰਦੇ ਹਾਂ। ਇਸ ਵਿੱਚ ਦੋ ਨਿਯਮ ਲਾਗੂ ਹੁੰਦੇ ਹਨ, ਵਪਾਰ ਵਿੱਚ ਜਿੰਨੇ ਵੀ ਖਰਚੇ ਹਨ ਅਤੇ ਹਾਨੀਆਂ ਹਨ ਉਹਨੂੰ ਡੈਬਿਟ ਕਰਨਾ ਹੈ, ਵਪਾਰ ਵਿੱਚ ਜਿੰਨੇ ਵੀ ਆਮਦਨਾਂ ਪ੍ਰਾਪਤ ਹੁੰਦੀਆਂ ਹਨ ਅਤੇ ਉਸ ਨੂੰ ਅਸੀਂ ਕ੍ਰੈਡਿਟ ਕਰਨਾ ਹੈ। ਤਾਂ ਇਹ ਦੋ ਸਾਈਡਾਂ ਬਣ ਜਾਂਦੀਆਂ ਹਨ, ਇੱਕ ਡੈਬਿਟ ਅਤੇ ਇੱਕ ਕ੍ਰੈਡਿਟ, ਜਿਸ ਦਾ ਬੈਲੈਂਸ ਹਮੇਸ਼ਾ ਹੀ ਬਰਾਬਰ ਰਹਿੰਦਾ ਹੈ ਜਦੋਂ ਇਹਨਾਂ ਦਾ ਗ੍ਰੈਂਡ ਟੋਟਲ ਕੀਤਾ ਜਾਂਦਾ ਹੈ। ਬਾਕੀ ਆਪਾਂ ਅਗਲੀ ਕਲਾਸ ਵਿੱਚ ਲੇਖਾ ਵਿਧੀ ਜਾਂ ਜਰਨਲ ਬਾਰੇ ਜਾਣਾਂਗੇ।